कल रात मैंने एकदम पता लग्या मैं रात ही एक बारी कर देनी सी गल ढालो आ देखो इधर जगह जगह ते ना रस्ते बंद किए पे इन्होंने क्योंकि जिवें मैं पहला दसिया ना स्नो स्टॉर्म आए हैं कई जगह ते पहला मैं ना इधरली साइड तो ब्रश मारन लग्या ये तो लैंदी नहीं इन्नी फिर ये नाल ये पोला पोला मारना पैंदा नहीं तो ना घुमाती गड्डी लै बई पूनम पहुंच गए। Let's go! कल रात मैं ना वैदर वार्निंग चेक की सी इधर देखो तो शुक्र है मैं अंदरों कार स्टार्ट करती ताइयों इन्नी ज़्यादा नहीं भरी। वैसे न्यूयॉर्क सेफ है नहीं तो बाकी जगह ते ना स्नो ने बहुत बुरा हाल किया स्नो स्टॉर्म आए हुए हैं आ तुम चेक कर रहे हो जिमें मेरे तो इन्नी भरी भी नहीं दूजी कार भी देखते हैं। वैसे हम स्नो पै रही है इन्नी ज़्यादा नहीं पै रही घट है। सॉल्ट वगैरह सिट देंगे ना वो करके फिर इन्ना इफैक्ट नहीं होंदा गा। आ देखो हुण मेरी दूजी गड्डी खड़ी है इतने भी काफ़ी हद तक हो चुका है पर इन्ना नहीं है। हुण ये जो मैं मेन है ना कढ़ना इनू साफ तो फिर करांगे। मैं ये कढ़न आया स्नो रिमूव करने वाला एक वाइपर जिहा लिआंदा सी वो देखते हैं। आ चीज़ पूरी ना आ देखो पहला मैं ना इधरली साइड तो ब्रश मारन लग्या ये तो लैंदी नहीं इन्नी फिर ये नाल ये पोला पोला मारना पैंदा नहीं तो ना काम खराब हो जाता स्क्रैच बहुत पैंदे गड्डी ते। क्योंकि मैं निकलती रोटी आऊँगी मेरे ना पापा मैनू हमेशा एक गल कहते होंगे है कि पुत्त जिहड़ी भी चीज़ लई होवे ना उहदी हमेशा कदर पाई दी हुंदी है उहनूं साਂਭ के रखीदा हुंदा मतलब उहदी केयर करी दी हुंदी है। तो वो गल्लां मैं हमेशा आपदे दिमाग च रखदा ते फिर मेरा भी एक उसूल उदों दा बनिया होया बई मैं शौक नूं ना पालदा हुंदा ते उह तों कदे वपार नहीं करदा ना उह तों कदे पैसा कमाउण दा सोचदा। तो इत्थे उल्टा है चीज़ों का बाहरले देशों च इत्थे लोकां नूं चीज़ां दी केयर है नहीं गी सब कुछ इन्हां ने इंस्टॉलमेंट्स ते लोन ते चक्या हुंदा ते अपने कंट्री च इंडिया च आपां नूं चीज़ां दी कदर इस करके हुंदी है आपां पैसे लाए हुंदे आ उन्हां ते इत्थे सब कुछ ही इन्हां दा लोन ते हुंदा। एक गल होर जिहड़े लॉक हुंदे आ ना स्नो करके इत्थे बहुत जाम हुंदे आ फिर गर्म पानी पाउणा पैंदा फिर जाके होंगे सैट देखते अनलॉक होंगी है होगी ओए जी चीज़ हुण मैं कढ़ रही सी वो दसदा आहा अपना छोटा वाइपर। वैसे ये चीज़ां इन्नियां काम नहीं करदियां गियां ये तो जस्ट मैं बस माड़ा मोटा साफ हो जाता। ये तो ना मैं जल्दी जल्दी कर रहा वैसे आ चीज़ां इन्नियां काम नहीं करदियां। कल रात मैंने एकदम पता लग्या मैं रात ही एक बारी कर देनी सी गल ढालो आ देखो इधर किवें ने तरह जरूरी है। कई कहते होंगे ना उत्थे बैठे इंडिया च बाहर वाले सोहण होंगे आ सोहण नहीं गिरे
ਕੰਮ ਬਹੁਤ ਹੁੰਦੇ ਆ। ਇੱਕ ਇਹਦਾ ਚਲਾਨ ਹੈ, ਤੁਹਾਨੂੰ ਪਤਾ ਦੋਸਤੋ, ਜੇ ਆਪਾਂ ਇਹ ਰਿਮੂਵ ਨਹੀਂ ਕਰਦੇ, ਸਾਫ਼ ਨਹੀਂ ਕਰਦੇ, ਜਿਸ ਤਰ੍ਹਾਂ ਹੁਣ ਨੰਬਰ ਪਲੇਟ ਹੈ, ਜੇ ਸਨੋ ਨਾਲ ਕਵਰ ਹੋਊਗੀ ਤਾਂ ਵੀ ਉਹਦਾ ਚਲਾਨ ਹੈ, ਉਹਦੀ ਟਿਕਟ ਮਿਲ ਜਾਂਦੀ ਹੈ। ਪੂਰੇ ਸੁੰਨ ਹੋਈ ਜਾਂਦੇ ਆ, ਆਦਤ ਨਹੀਂ ਨਾ ਬਣਨ ਇੰਨੀ ਸਨੋ ਦੀ, ਇਹ ਤਾਂ ਹਜੇ ਘੱਟ ਗਈ। ਇਹ ਹਜੇ ਮੈਂ ਜਲਦੀ ਕਲੀਨ ਕਰ ਰਿਹਾ, ਮੈਨੂੰ ਕਾਹਲੀ ਆ। ਇੱਕ ਵਾਰੀ ਮੈਂ ਪੂਨਮ ਨੂੰ ਕੰਮ ਤੇ ਛੱਡ ਕੇ ਆ ਕੇ ਫਿਰ ਇਹ 'ਤੇ ਇੱਕ ਝੁੱਟੀ ਹੋਰ ਲਾਵਾਂਗੇ, ਦੂਜੀ ਸ਼ਿਫਟ ਲੱਗੂਗੀ। ਕਈ ਹੁਣ ਜਿਹੜੇ ਉੱਥੇ ਬੈਠੇ ਸੁਪਨੇ ਲੈਂਦੇ ਆ ਵੀ ਮੈਂ ਜਾਣਾ ਉੱਥੇ ਜਿੱਥੇ ਪੈਂਦੀ ਆ ਸਨੋ ਵੇ, ਪਰ ਉਹਨਾਂ ਨੂੰ ਹੁਣ ਇਹ ਨਹੀਂ ਪਤਾ ਹੈਗਾ ਵੀ ਸਨੋ ਨਾਲ ਖੇਡਣਾ ਵੀ ਬਹੁਤ ਪੈਂਦਾ। ਇਹ ਜਖਣਾ ਕੱਢ ਦਿੰਦੀ ਆ ਜਦੋਂ ਇਹਨੂੰ ਸਾਫ਼ ਕਰਨ ਦੀ ਵਾਰੀ ਆਉਂਦੀ ਹੈ ਨਾ। 4-4 ਘੰਟੇ ਲੱਗ ਜਾਂਦੇ ਆ, ਕਈ ਵਾਰੀ ਡਰਾਈਵੇ ਕਲੀਨ ਕਰੋ, ਗੱਡੀਆਂ ਕਲੀਨ ਕਰੋ। ਪੂਰੇ ਵਾਈਪਰ ਵੀ ਕਵਰ ਹੋਏ ਪਏ ਆ ਪਤਾ। ਹੈ ਪੂਨਮ? ਹਾਂਜੀ, ਔਖਾ ਯਾਰ ਹਨਾ, ਔਖਾ। ਬਹੁਤ ਵਾਈਪਰ ਨਾ ਕਰ ਦਿਓ। ਉਹ ਕਰਕੇ ਦੇਖਣਾ ਵਾਈਪਰ। ਹੁਣ ਚੱਲੇ ਆਪਾਂ ਪੂਨਮ ਨੂੰ ਕੰਮ ਤੇ ਛੱਡਣ। ਹੱਥ ਨਾ ਪੂਰੇ ਫਰੀਜ਼ ਹੋ ਗਏ, ਪੂਰੇ ਆਏ ਇਹ ਕਹਿੰਦੇ ਹੁੰਦੇ ਹਾਈਪੋਥਰਮੀਆ ਹੋ ਜਾਂਦਾ ਵਾਲੀ ਠੰਡ 'ਚ। ਵੈਸੇ ਇੰਨੀ ਤਾਂ ਹੈ ਨਹੀਂ ਗੀ ਇਹ। ਕੱਲ ਨੂੰ ਆਹ ਪੂਨਮ ਦੂਜੀ ਤੋਂ ਵੀ ਲਾਈਏ, ਟੈਂਪਰੇਚਰ ਘੱਟ ਨਾ। ਹਾਂ ਨਹੀਂ ਤਾਂ ਨਾ ਇਹ ਸਨੋ ਤੋਂ ਆਈਸ ਬਣ ਜਾਣੀ ਹੈ। ਬਣ ਹੀ ਰਹੀ ਹੈ ਅੱਜ ਟੈਂਪਰੇਚਰ। ਹਾਂ ਮੈਂ ਤੁਹਾਨੂੰ ਕਿਹਾ ਸੀ ਵੀ ਕੱਲ ਰਾਤ ਹੀ ਮੈਂ ਕਰਦਾ, ਉਹੀ ਗੱਲ ਘਾਲੋਂ 'ਚ ਹੀ ਰਹਿ ਗਏ। ਕੱਲ ਫਿਰ ਬਾਹਰ ਆਉਣ ਦਾ ਵੀ ਕੋਈ ਫਾਇਦਾ ਨਹੀਂ ਸੀ, ਸਨੋ ਹੀ ਇੰਨੀ ਜ਼ਿਆਦਾ ਪਈ ਜਾਂਦੀ ਸੀ ਹਨਾ। ਇਹ ਦੁਬਾਰਾ ਜੰਮ ਜਾਣੀ ਸੀ। ਮੈਂ ਸੁਣਿਆ ਨਾ ਜਿਵੇਂ ਇੱਕ ਸਟੇਟ ਹੈ ਜਿਹੜਾ ਵਿਸਕੌਨਸਿਨ ਤੇ ਨੇਬਰਾਸਕਾ, ਦੈਨ ਕਈ ਸਟੇਟਸ ਦੇ ਕੱਲ ਮੈਂ ਨਾਮ ਸੁਣੇ ਆ, ਮੈਂ ਉਹ ਸ਼ਾਰਟਸ ਦੇ ਵਿੱਚ ਵੀ ਅਪਲੋਡ ਕੀਤਾ। ਉੱਥੇ ਤਾਂ ਸਨੋ ਸਟਾਰਮ ਆਇਆ ਹੋਇਆ, ਬਹੁਤ ਬੁਰੀ ਹਾਲਤ ਹੈ। ਥੈਂਕ ਗॉड ਕਿ ਨਿਊਯਾਰਕ ਥੋੜਾ ਸੇਫ ਹੈ। ਤੇ ਪਲੱਸ ਕੈਨੇਡਾ 'ਚ ਵੀ ਬਹੁਤ ਜਗ੍ਹਾ, ਕੈਨੇਡਾ 'ਚ ਤਾਂ ਬਹੁਤ ਬੁਰਾ ਹਾਲ ਹੈ। ਉੱਥੇ ਦਾ ਕਹਿੰਦੇ ਸਪੈਸ਼ਲ ਸਨੋ ਟਾਇਰ ਹੈ, ਜੋ ਆਪਣਾ ਜਿਸ ਤਰ੍ਹਾਂ ਹੁਣ ਆਲ ਸੀਜ਼ਨ ਟਾਇਰ ਹੈ, ਉੱਥੇ ਇਹ ਕਹਿੰਦੇ ਇਹ ਨਹੀਂ ਹੈ, ਇੱਥੇ ਕਾਮਯਾਬੀ ਹੈ ਨਹੀਂ ਗੇ ਇਹ ਵਾਲੇ ਟਾਇਰ ਤਾਂ। ਤੇ ਇੱਕ ਮੈਂ ਨੰਬਰ ਪਲੇਟ ਦੀ ਦੋਸਤੋ ਗੱਲ ਦੱਸਦਾ ਸੀਗਾ, ਜੇ ਆਪਣੀ ਨੰਬਰ ਪਲੇਟ ਤੇ ਸਨੋ ਲੱਗੀ ਰਹਿ ਗਈ ਤੇ ਉਹਦੀ ਵੀ ਆਪਾਂ ਨੂੰ ਟਿਕਟ ਆ, ਚਲਾਨ ਉਹਦਾ ਆਪਾਂ ਨੂੰ ਭਰਨਾ ਪੈਂਦਾ। ਤੇ ਘਰਾਂ ਦੇ ਬਾਹਰ ਇੱਥੇ ਜਿਵੇਂ ਸਨੋ ਆਪਾਂ ਨੂੰ ਆਪਦਾ ਡਰਾਈਵੇ ਕਲੀਨ ਕਰਨਾ ਪੈਂਦਾ, ਕਿਉਂਕਿ ਜੋ ਗਵਰਨਮੈਂਟ ਹੈ, ਸਰਕਾਰ ਹੈ, ਆ ਸੜਕਾਂ ਹੁਣ ਜਿਵੇਂ ਆਪਾਂ ਨੂੰ ਦਿਖ ਰਹੀਆਂ ਕਿ ਇੱਥੇ ਸਨੋ ਹੈ ਨਹੀਂ, ਮੈਂ ਅੱਗੇ ਜਾ ਕੇ ਦਿਖਾਊਂਗਾ। ਇਹਦਾ ਰੀਜ਼ਨ ਇਹੀ ਹੈ, ਸਨੋ ਇੱਥੇ ਨਹੀਂ ਗਈ ਕਿਉਂਕਿ ਇਹਨਾਂ ਨੇ ਸਾਲਟ ਸਿੱਟਤਾ ਸੀਗਾ। ਇੱਕ ਰਾਤ ਪਹਿਲਾਂ ਨਾ, ਇਹ ਇੱਕ ਦਿਨ ਪਹਿਲਾਂ ਸਾਲਟ ਸਿੱਟ ਦਿੰਦੇ ਹੁੰਦੇ ਆ, ਉਹਦੇ ਨਾਲ ਫਿਰ ਸੜਕਾਂ ਤੇ ਜੰਮਦੀ ਨਹੀਂ। ਪਰ ਜਿਹੜਾ ਘਰਾਂ ਦਾ ਡਰਾਈਵੇ ਹੈ ਉਹ ਆਪਾਂ ਨੂੰ ਆਪ ਹੀ ਕਲੀਨ ਕਰਨਾ ਪੈਂਦਾ। ਇਹ ਗੱਲਾਂ ਮੈਂ ਇੱਕ ਗੱਲ, ਹੁਣ ਜਦੋਂ ਮੈਂ ਸਨੋ ਸਾਫ਼ ਕਰ ਰਿਹਾ ਸੀਗਾ ਉਦੋਂ ਵਿੱਚ ਹੀ ਰਹਿ ਗਈ ਗੱਲ, ਹੱਥ ਸੁੰਨ ਹੋ ਗਏ ਸੀ। ਮੈਨੂੰ ਵੀ 6-7 ਸਾਲ ਹੀ ਹੋਏ ਆ, ਮੈਨੂੰ ਕੋਈ ਜ਼ਿਆਦਾ ਨਹੀਂ ਹੋਇਆ। ਇੱਥੇ ਅਮਰੀਕਾ 'ਚ ਆਏ ਨੂੰ ਮੈਂ ਕੋਈ ਵਲੈਤੀ ਇੰਨਾ ਹੋਇਆ ਨਹੀਂ। ਕਈ ਕਹਿ ਦਿੰਦੇ ਯਾਰ ਬਾਹਰ ਜਾ ਕੇ ਨਾ ਬੰਦਾ ਸੋਹਲ ਹੋ ਜਾਂਦਾ, ਤੇ ਉੱਥੇ ਜਿਵੇਂ ਹੁਣ ਆਪਾਂ ਨੂੰ ਖੇਤਾਂ 'ਚ ਕੰਮ ਕਰਨਾ ਪੈਂਦਾ, ਫਿਰ ਘਰੇ ਆ ਕੇ ਗੋਹੇ ਕੂੜੇ ਦਾ ਕੰਮ ਹੁੰਦਾ, ਪੱਠੇ ਕੁਤਰਨ ਦਾ, ਉਵੇਂ ਹੀ ਇੱਥੇ ਜਿਹੜੇ ਆ ਰੋਜ਼ਮਰਾ ਦੇ ਕੰਮ ਆ ਨਾ, ਇਹ ਬਹੁਤ ਜ਼ਿਆਦਾ। ਜਿਵੇਂ ਸਨੋ ਕਲੀਨ ਕਰਨਾ ਅੱਧੀ ਦਿਹਾੜੀ ਲੱਗ ਜਾਂਦੀ ਹੈ ਕਈ ਵਾਰੀ ਤਾਂ। ਮੇਰੇ ਤਾਂ ਚਲੋ ਇੰਨੀ ਹੋਈ ਨਹੀਂ ਸੀਗੀ, ਤੇ ਇਸ ਕਰਕੇ ਆਪਾਂ ਐਂ ਨਹੀਂ ਕਹਿ ਸਕਦੇ ਬਾਹਰ ਵਾਲੇ ਸੋਹਲ ਆ, ਇਹ ਵੀ ਭੈੜੇ ਹੁੰਦੇ ਆ। ਤੇ ਹੁਣ ਅੱਗੇ ਰਸਤੇ 'ਚ ਹਾਈਵੇ ਦਾ ਮਾਹੌਲ ਦੇਖਦੇ ਆ ਕਿਵੇਂ ਹੋਊਗਾ। ਇੱਥੋਂ ਅੰਦਰੋਂ ਤਾਂ ਨਿਕਲੇ ਆਪਾਂ। ਹੁਣ ਆਪਾਂ ਹਾਈਵੇ ਤੇ ਉਤਰਨ ਲੱਗੇ ਆ। ਇੱਕ ਸਭ ਤੋਂ ਜ਼ਿਆਦਾ ਨਾ ਇੱਥੇ ਡਰਾਈਵਿੰਗ ਲੋਕਾਂ ਦੀ ਬਹੁਤ ਭੈੜੀ ਆ, ਮੈਂ ਤਕਰੀਬਨ ਹਰ ਵੀਡੀਓ 'ਚ ਹੀ ਕਹਿ ਦਿੰਦਾ। ਹੁਣ ਜਿਵੇਂ ਲੇਨ ਚੇਂਜ ਕਰਨੀ ਆ ਨਾ, ਲੇਨਸ ਹੁੰਦੀਆਂ, ਲਾਈਨਸ ਹੁੰਦੀਆਂ, ਕਦੇ ਵੀ ਤੁਹਾਨੂੰ ਕੋਈ ਬੰਦਾ ਅਲਾਉਡ ਨਹੀਂ ਕਰੂਗਾ ਕਿ ਤੁਸੀਂ ਆਪਦੀ ਲਾਈਨ ਚੇਂਜ ਕਰ ਲਓ। ਆ ਡਾਟਡ ਲਾਈਨ ਦਾ ਮਤਲਬ ਹੁੰਦਾ ਕਿ ਆਪਾਂ ਨਾ ਲਾਈਨ ਚੇਂਜ ਕਰ ਸਕਦੇ ਆ, ਪਰ ਫਿਰ ਵੀ ਕੋਈ ਬੰਦਾ ਨਹੀਂ, ਧੱਕਾ ਕਰਨਾ ਪੈਂਦਾ। ਰੈਸ਼ ਡਰਾਈਵਿੰਗ ਆ ਬਹੁਤ ਜ਼ਿਆਦਾ।
ਸਭ ਰਲੇ ਮਿਲੇ ਆ ਵੀਰੇ। ਮੈਂ ਆਪਦੀ ਕਮਿਊਨਿਟੀ ਨੂੰ ਸਪੋਰਟ ਨਹੀਂ ਕਰ ਰਿਹਾਗਾ ਕਿ ਇੰਡੀਅਨ ਵਧੀਆ, ਪੰਜਾਬੀ ਵਧੀਆ, ਜਾਂ ਕੋਈ ਵੀ ਪਾਕਿਸਤਾਨੀ, ਬੰਗਲਾਦੇਸ਼ੀ, ਸਭ ਇੱਕੋ ਥਾਲੀ ਦੇ ਚੱਟੇ ਬੱਟੇ ਆ। ਹੋ ਸਕਦਾ ਉਹਨਾਂ ਚੋਂ ਮੈਂ ਵੀ ਇੱਕ ਹੋਵਾਂ। ਹੁਣ ਕੋਈ ਵੀਡੀਓ ਦੇਖ ਕੇ ਕਹਿ ਦੂਗਾ ਤੂੰ ਬਾਹਲਾ ਸਿਆਣਾ, ਹੋ ਸਕਦਾ ਮੈਂ ਵੀ ਇੱਕੋ ਹੀ ਹੋਵਾਂ ਵੀਰੇ। ਪਰ ਆਪਣੀਆਂ ਇਹ ਚੀਜ਼ਾਂ ਕਰਕੇ ਨਾ ਇਹ ਜਿਹੜੀ ਕੰਟਰੀਜ਼ ਆ ਆਪਣੇ ਵਰਗੇ ਬੰਦਿਆਂ ਨੂੰ ਫਿਰ ਥੋੜਾ ਜਿਹਾ ਪਿੱਛੇ ਰੱਖਦੇ ਆ, ਕਿਉਂਕਿ ਆਪਾਂ ਜੇ ਮਾਹੌਲ ਖਰਾਬ ਕਰਦੇ ਆ, ਆਪਾਂ ਰੂਲਸ ਤੋੜਦੇ ਆ। ਤੇ ਜਿਹੜੇ ਬੰਦੇ ਰੂਲ ਫੋਲੋ ਕਰਦੇ ਆ ਉਹਨਾਂ ਨੂੰ ਬਹੁਤ ਭੁਗਤਣਾ ਪੈਂਦਾ ਇਹ ਚੀਜ਼ਾਂ ਦਾ। ਆਹ ਦੇਖੋ ਇੱਧਰ ਬਰਫ਼ ਦੇ ਪਹਾੜ ਹੀ ਬਣੇ ਪਏ ਨੇ ਇਸ ਸਾਈਡ ਤੇ। ਹੁਣ ਇੱਧਰ ਦਿਖਾਇਓ, ਹਨਾ ਦਿਖਦਾ ਨਹੀਂ ਕੋਈ ਚੱਜ ਨਾਲ। ਬਹੁਤ ਧੱਕਾ ਕਰਦੇ ਯਾਰ ਲੋਕ। ਇੱਕ ਏਦਾਂ ਦੇ ਵੈਦਰ 'ਚ ਵੀ ਇੰਨਾ ਤੇਜ਼ ਚਲਾਉਂਦੇ ਹਾਂ ਬਈ ਮੌਸਮ ਤਾਂ ਦੇਖ ਲਓ ਯਾਰ ਤੁਸੀਂ, ਬਈ ਕਿੰਨਾ ਬੁਰਾ ਹਾਲ ਹੋਇਆ ਪਿਆ। ਕੀ ਕਰੀ ਜਾਂਦੇ ਹੋ, ਆਰਾਮ ਨਾਲ ਜਾ ਵੜੋ। ਜਾਣਾ ਸਾਰਿਆਂ ਨੇ $15 ਘੰਟੇ ਵਾਲੀ ਸ਼ਿਫਟ ਤੇ ਹੈ, ਪਰ ਸਪੀਡਾਂ ਐ ਖਿੱਚੀ ਜਾਂਦੇ ਆ, ਪਤਾ ਨਹੀਂ ਕਿਹੜੀ ਰੇਸ ਲਾਉਣ ਜਾਣਾ। ਨਿਊਯਾਰਕ ਸਟੇਟ ਲਾਅ, ਨੋ ਟਰੱਕਸ। ਆ ਹੁਣ ਉੱਪਰ ਨਾ ਇੱਕ ਬੋਰਡ ਤੇ ਲਿਖਿਆ ਹੋਇਆ ਸੀਗਾ ਕਿ ਨਿਊਯਾਰਕ ਸਟੇਟ ਦਾ ਲਾਅ ਹੈ ਵੀ ਇੱਥੇ ਕੋਈ ਟਰੱਕ ਨਹੀਂ, ਕੁਝ ਨਹੀਂ ਆ ਸਕਦਾਗਾ, ਵੱਡੇ ਵਹੀਕਲ ਹੈ। ਪਰ ਆਹ ਦੇਖ ਲਓ, ਤੁਹਾਨੂੰ ਮੈਂ ਕਿੰਨੇ ਟਰੱਕ ਦਿਖਾ ਦਿੰਦਾ ਇੱਥੇ ਆਸੇ-ਪਾਸੇ ਜਾਈ ਜਾਂਦੇ ਆ, ਕੋਈ ਰੂਲ ਨੂੰ ਫੋਲੋ ਨਹੀਂ ਕਰਦਾਗਾ ਇੱਥੇ। ਹੁਣ ਆਹ 2-3 ਦਿਨ ਪਹਿਲਾਂ ਦੀ ਗੱਲ ਹੀ ਆ, ਇੱਕ ਕਾਂਡ ਹੋਇਆ। ਉਹ ਹਜੇ ਮੈਂ ਵੀਡੀਓ 'ਚ ਇੰਨਾ ਜ਼ਿਆਦਾ ਪਾ ਨਹੀਂ ਰਿਹਾ ਵੀ ਜਦੋਂ ਤੱਕ ਉਹਦਾ ਕੋਈ ਰਿਜ਼ਲਟ ਨਹੀਂ ਨਾ ਨਿਕਲਦਾ। ਤੇ ਸੀ ਵੀ ਆਪਣਾ ਦੇਸੀ ਇੰਡੀਅਨ 90% ਮੈਂ ਸ਼ੋਰ ਹਾਂ। ਹਜੇ ਬਾਕੀ ਲਾਇਸੈਂਸ ਪਲੇਟ ਮੇਰੇ ਕੋਲ ਹੈਗੀ ਹੈ LAA 5452, ਨਿਊਯਾਰਕ ਦਾ ਨੰਬਰ ਹੈ। ਤੇ ਹੁਣ ਵੀਡੀਓ ਤੇ ਮੇਰੇ ਇੱਥੇ ਕੁਝ ਮੈਂ ਕਹਿੰਦਾ ਐਕਸ਼ਨ ਹੋ ਜਾਊਗਾ, ਨਹੀਂ ਮੈਂ ਗਾਲ ਕੱਢ ਕੇ ਨਾਮ ਲੈਂਦਾ ਇਹੋ ਜਿਹੇ ਬੰਦਿਆਂ ਦਾ। ਚੱਲ ਬਾਈ ਗੰਦੀ ਤੋਂ ਗੰਦੀ ਆਪ ਹੀ ਕੱਢ ਲਿਓ ਆਪਦੇ ਆਪ ਨੂੰ। ਆਹ ਦੇਖੋ ਮੇਰੇ ਨਾਲ ਹੀ ਟਰੱਕ, ਮੈਂ ਹੁਣੇ ਦੱਸਿਆ ਸੀ ਨਾ ਵੀ ਟਰੱਕ ਨਹੀਂ ਆ ਸਕਦੇ। ਮੇਰੀ ਰਾਈਟ ਸਾਈਡ ਤੇ ਟਰੱਕ ਆ। ਸੋ ਇਹ ਇੱਥੇ ਨਿਊਯਾਰਕ 'ਚ ਸਨੋ ਦਾ ਹਾਲ। ਨਿਊਯਾਰਕ ਸਟੇਟ ਨਹੀਂ ਮਾੜਾ ਯਾਰ, ਮੈਂ ਨਹੀਂ ਕਹਿੰਦਾ ਕਿ ਸਟੇਟ ਮਾੜਾ ਹੈ ਜਾਂ ਗਵਰਨਮੈਂਟ ਮਾੜੀ ਹੈ ਜਾਂ ਪੁਲਿਸ ਸਿਸਟਮ ਮਾੜਾ ਹੈ। ਸਿਸਟਮ ਵੀ ਵਧੀਆ, ਨਿਊਯਾਰਕ ਸਿਟੀ ਤੇ ਸ਼ਹਿਰ ਵੀ ਵਧੀਆ, ਬਹੁਤ ਵਧੀਆ ਸਭ ਕੁਝ। ਪਰ ਲੋਕ ਇੱਥੋਂ ਦੇ ਫੋਲੋ ਨਹੀਂ ਕਰਦੇ, ਲੋਕ ਮਾਹੌਲ ਖਰਾਬ ਕਰਦੇ ਆ। ਜਗ੍ਹਾ ਨਹੀਂ ਮਾੜੀ ਹੁੰਦੀ ਗੀ, ਉੱਥੋਂ ਦੇ ਰਹਿਣ ਵਾਲੇ ਜਿਹੜੇ ਉੱਥੋਂ ਦੇ ਲੋਕ ਹੁੰਦੇ ਆ ਨਾ, ਉਹ ਸਿਸਟਮ ਨੂੰ ਖਰਾਬ ਕਰ ਦਿੰਦੇ ਆ। ਤੇ ਉਹਦਾ ਭੁਗਤਣਾ ਪੈਂਦਾ ਜਿਹੜੇ ਆਮ ਲੋਕ ਆ, ਉਹਨਾਂ ਨੂੰ ਭੁਗਤਣਾ ਪੈਂਦਾ ਉਹਦਾ ਨਤੀਜਾ। ਆਹ ਦੇਖੋ ਵਾਈਪਰ ਕਿਵੇਂ ਚੂੰ ਕਰੀ ਜਾਂਦੇ ਆ। ਹੁਣ ਮੈਂ ਐਗਜ਼ੌਸਟ ਚਲਾਇਆ, ਉਹ ਵੀਰੇ ਜਾਵੜਨ ਦੇ ਰਾਈਟ ਜਾਣਾ। ਇਹ ਹੈਗੀ ਆ ਵੈਨਵਿਕ ਐਕਸਪ੍ਰੈਸ ਰੋਡ, ਹਾਈਵੇ ਜਿਹਨੂੰ ਕਹਿ ਦਿੰਦੇ ਆ। ਇਹ ਸਿੱਧਾ ਜਾਂਦੀ ਆ 에ਅਰਪੋਰਟ ਤੇ। ਇਹ ਹਮੇਸ਼ਾ ਹੀ ਹਾਂ ਵੈਸੇ ਆਪਣੇ ਕਹਿੰਦੇ ਨਹੀਂ ਹੁੰਦੇ ਪਹਿਲੇ ਆਪ, ਇੱਥੇ ਕਹਿੰਦੇ ਪਹਿਲੇ ਹਮ ਹਾਂ। ਆਪਣੇ ਇੰਡੀਆ 'ਚ ਲਖਨਊ 'ਚ ਕਹਿੰਦੇ ਆ ਆਈ ਥਿੰਕ ਨਾ, ਪਹਿਲੇ ਆਪ ਕੇ ਚੱਕਰ ਮੇਂ ਗਾੜੀ ਨਿਕਲ ਜਾਏਗੀ। ਇੱਥੇ ਕਹਿੰਦੇ ਪਹਿਲੇ ਹਮ ਇੱਥੇ ਗੱਡੀ ਨਗਾਉਂਦੇ ਹੀ ਪਹਿਲਾਂ ਆਪ ਆ, ਪਹਿਲੇ ਹਮ ਪਹਿਲੇ ਫਿਰ ਆਪ। ਆਪਾਂ ਜਾਵਾਂਗੇ ਸਾਈਡ ਤੋਂ, ਸ਼ਾਰਟਕਟ ਮਾਰ ਕੇ ਲੈਫਟ ਸਾਈਡ ਤੋਂ। ਇਹ 에ਅਰਪੋਰਟ ਪੂਰਾ ਭਰਿਆ ਪਿਆ। ਨਹੀਂ ਯਾਰ ਭਰਿਆ ਨਹੀਂ ਕਹਿ ਸਕਦੇ, ਘੱਟ ਆ, ਇੰਨਾ ਜ਼ਿਆਦਾ ਨਹੀਂ ਤਾਂ ਇੱਥੇ ਖੜਨ ਨੂੰ ਥਾਂ ਨਹੀਂ ਹੁੰਦੀਗੀ। ਆਪਾਂ ਦਿਮਾਗ ਲਾ ਕੇ ਖੱਬੇ ਪਾਸਿਓਂ ਫਿਰ ਜਾਵਾਂਗੇ ਸੱਜੇ ਪਾਸਿਓਂ। ਘੁਮਾਤੀ ਗੱਡੀ। ਲੈ ਬਈ ਪੂਨਮ ਪਹੁੰਚ ਗਏ। ਚੰਗਾ ਸ਼ੇਰਾ, ਮਿਲਦੇ ਆ ਫਿਰ। ਹੋ ਗੋਡ ਬਲੈਸ ਨਿਊਯਾਰਕ। ਜਗ੍ਹਾ ਜਗ੍ਹਾ ਤੇ ਨਾ ਰਸਤੇ ਬੰਦ ਕੀਤੇ ਪਏ ਆ ਇਹਨਾਂ ਨੇ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਨਾ ਸਨੋ ਸਟਾਰਮ ਆਏ ਆ ਕਈ ਜਗ੍ਹਾ ਤੇ। ਇੱਥੇ ਸਨੋ ਸਟਾਰਮ ਤਾਂ ਨਹੀਂ ਆਇਆ, ਪਰ ਉਹਦਾ ਅਸਰ ਦੇਖਣ ਨੂੰ ਜ਼ਰੂਰ ਮਿਲਿਆ। ਪਿੱਛੇ ਐਕਸੀਡੈਂਟ ਹੋਇਆ ਸੀਗਾ, ਉਹਦੇ ਕਰਕੇ ਆਹ ਇੱਕ ਆ ਜਿਹੜੇ ਆਸੇ-ਪਾਸੇ ਘਰ ਆ, ਇਹਨਾਂ ਨੂੰ ਵਿਚਾਰਿਆਂ ਨੂੰ ਸਭ ਤੋਂ ਜ਼ਿਆਦਾ ਔਖਾ। ਹੁਣ ਜਿਵੇਂ ਉਹ ਬੰਦਾ ਗੱਡੀ ਅੰਦਰ ਲਾ ਰਿਹਾ, ਉਹ ਸਾਹਮਣੇ ਦੇਖੋ ਕਾਲੀ ਵੈਨ ਦੇ ਅੱਗੇ ਰਾਈਟ ਸਾਈਡ ਤੇ, ਉਹਨੂੰ ਸਭ ਤੋਂ ਜ਼ਿਆਦਾ ਔਖਾ ਬਾਹਰ ਕੱਢਣੀ ਵੀ ਤੇ ਅੰਦਰ ਲਾਉਣੀ ਵੀ। ਤੇ ਉਹਦੇ ਕਰਕੇ ਸਾਰਾ ਫਿਰ ਟ੍ਰੈਫਿਕ ਅਪਸੈਟ ਹੁੰਦਾ। ਪਰ ਇਹੀ ਲਾਈਫ ਹੈ ਇੱਥੋਂ ਦੀ।
ਸਿਸਟਮ ਦੇ ਨਾਲ ਹੀ ਚੱਲਣਾ ਪੈਂਦਾ। ਲੈ ਭਰਾਵਾ ਹੁਣ ਟਰੱਕ ਵੀ ਤੁਰ ਪਿਆ। ਚੱਲ ਵੀ ਮਿੱਤਰਾ ਹੁਣ ਆ ਗਏ ਆਪਾਂ ਵਾਪਸ। ਹੁਣ ਇੱਕ ਝੁੱਟੀ ਹੋਰ ਲਾਵਾਂਗੇ ਤੇ, ਕਿਉਂਕਿ ਰਸਤੇ 'ਚ ਨਾ ਮੈਂ ਨੋਟ ਕੀਤਾ ਗੱਡੀ ਤੋਂ ਪ੍ਰੋਪਰ ਸਨੋ ਸਾਫ਼ ਹੋਈ ਨਹੀਂ। ਨਿਊਯਾਰਕ 'ਚ ਤਾਂ ਵੈਦਰ ਇੰਨਾ ਜ਼ਿਆਦਾ ਠੰਡਾ ਨਹੀਂ ਹੁੰਦਾ ਗਾ ਐਜ਼ ਕੰਪੇਅਰ ਟੂ ਅਦਰ ਸਟੇਟਸ, ਪਰ ਕਈ ਥਾਵਾਂ 'ਤੇ ਤਾਂ ਮੈਂ ਇਹ ਸੁਣਿਆ ਕਿ ਜਿਹੜੇ ਆਪਣੇ ਵਾਸ਼ਰ ਫਲੂਇਡ ਹੁੰਦੇ ਆ ਨਾ, ਜਿਹੜੇ ਆਪਣੇ ਸ਼ੀਸ਼ਿਆਂ ਦੇ ਉੱਤੇ ਵਾਈਪਰ ਚੱਲਦੇ ਆ, ਉਹਦੇ ਵਿੱਚ ਵੀ ਉਹ ਇੰਡੀਆ 'ਚ ਤਾਂ ਚੱਲ ਪਾਣੀ ਪਾ ਲੈਂਦੇ ਆ, ਅਤੇ ਇੱਥੇ ਸਪੈਸ਼ਲ ਤਰ੍ਹਾਂ ਦਾ ਨਾ ਫਲੂਇਡ ਪਾਉਂਦੇ ਆ ਇੱਕ, ਉਹ -30 ਡਿਗਰੀ 40 ਡਿਗਰੀ ਤੱਕ ਮਤਲਬ ਕਿ ਪਾਣੀ ਜੰਮਦਾ ਨਹੀਂ ਅੰਦਰ ਉਹ ਜਿਹੜਾ ਫਲੂਇਡ ਹੁੰਦਾ, ਅਤੇ ਨਹੀਂ ਤਾਂ ਉਹ ਜਿਹੜਾ ਉਹਦੇ ਵਿੱਚ ਹੋਲਸ ਹੁੰਦੇ ਆ ਉਹ ਬਲੋਕ ਹੋ ਜਾਂਦੇ ਆ ਸਨੋ ਕਰਕੇ, ਆਈਸ ਬਣ ਜਾਂਦੀ ਹੈ। ਅਤੇ ਇਸ ਕਰਕੇ ਉਹ ਫਲੂਇਡ ਸਪੈਸ਼ਲ ਆਪਾਂ ਨੂੰ ਇੱਥੇ ਪਾਉਣਾ ਪੈਂਦਾ। ਹਰ ਕੰਟਰੀ ਦੇ ਵਿੱਚ ਆਪਦੀਆਂ ਸਟਰਗਲਸ ਹੁੰਦੀਆਂ, ਤਰੀਕੇ ਅੱਡ ਅੱਡ ਹੁੰਦੇ ਆ। ਇੰਡੀਆ 'ਚ ਆਪਣੇ ਲਾਈਫ ਸਟਾਈਲ ਹੋਰ ਆ। ਮੈਂ ਨਾ ਕਿਸ਼ਤਾਂ ਦੇ ਵਿੱਚ ਸਨੋ ਸਾਫ਼ ਕਰ ਰਿਹਾ ਕਿਉਂਕਿ ਇੰਨੀ ਠੰਡ ਦੀ ਯਾਰ ਮੈਂ ਸ਼ੁਰੂ ਤੋਂ ਮੈਨੂੰ ਠੰਡ ਤੋਂ ਪ੍ਰੋਬਲਮ ਰਹੀ ਹੈ। ਅਤੇ ਹੁਣ ਆ ਜਿਹੜੀ ਸੀਗੀ ਮੇਨ ਮੈਂ ਕਰਤੀ ਉੱਪਰੋਂ, ਜਿਹੜੀ ਵੀ ਉੱਪਰ ਆ ਸਨੋ ਜੰਮੀ ਹੋਈ ਹੈ ਨਾ, ਮੈਂ ਤੁਹਾਨੂੰ ਦਿਖਾਵਾਂ। ਇਹ ਸਨੋ ਸਾਫ਼ ਕਰਨ ਦਾ ਰੀਜ਼ਨ ਇਹ ਹੁੰਦਾ ਕਿਉਂਕਿ ਜਦੋਂ ਆਪਾਂ ਗੱਡੀ ਚਲਾਉਂਦੇ ਆ ਨਾ, ਇਹ ਕਿਸੇ ਦੇ ਵੀ ਉੱਤੇ ਡਿੱਗ ਸਕਦੀ ਹੈ ਅਤੇ ਉਹਦੇ ਨਾਲ ਫਿਰ ਐਕਸੀਡੈਂਟ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ, ਅਤੇ ਇਸ ਕਰਕੇ ਆਪਾਂ ਨੂੰ ਇਹ ਸਨੋ ਵੀ ਕਲੀਨ ਕਰਨੀ ਪੈਂਦੀ ਆ। ਹੁਣ ਆਹ ਦੇਖੋ ਤੁਸੀਂ ਵਾਕਵੇ, ਇਹ ਵਾਕਵੇ ਕਲੀਨ ਨਹੀਂ ਕੀਤਾ ਹੋਇਆ ਕਿਉਂਕਿ ਆਹ ਜੋ ਘਰ ਹੈ ਇੱਥੇ ਕੋਈ ਰਹਿੰਦਾ ਨਹੀਂ ਹੈ, ਇਸ ਕਰਕੇ ਆਹ ਵਾਲਾ ਡਰਾਈਵੇ ਹਜੇ ਵੀ ਪੈਂਡਿੰਗ ਹੈ ਅਤੇ ਇੱਥੋਂ ਕੋਈ ਵੀ ਗਿਰ ਸਕਦਾ, ਪਰ ਜੇ ਗਿਰੂਗਾ ਤਾਂ ਰੱਬ ਜਾਣੇ ਹੋਊਗਾ ਕੀ। ਕੱਲ੍ਹ ਨੂੰ ਜੇ ਟਾਈਮ ਲੱਗਿਆ ਤਾਂ ਇਹਨੂੰ ਕਲੀਨ ਕਰਾਂਗੇ। ਇਹ ਮੈਨੂੰ ਪਤਾ ਕੱਲ੍ਹ ਤੱਕ ਪੂਰੀ ਨਾ ਸਨੋ ਤੋਂ ਆਈਸ ਬਣ ਜਾਣੀ ਹੈ ਇਹ, ਪਰ ਇਹ ਦੇਖੋ ਮੈਂ 90% ਕਲੀਨ ਕਰਤੀ ਇਹ ਵਾਲੀ ਗੱਡੀ। ਇਹ 'ਤੇ ਲਾਉਣੇ ਆ ਕੱਲ੍ਹ ਨੂੰ ਰੀਜ। ਇੱਕ ਗੱਲ ਹੋਰ ਮੈਂ ਦੱਸਦਾ ਕਿ ਜਿਵੇਂ ਆ ਨਾ ਆਹ ਹੈਂਡਲ ਕਲੀਨ ਕਰਨੇ ਸਭ ਤੋਂ ਜ਼ਰੂਰੀ ਹੁੰਦੇ ਆ, ਕਿਉਂਕਿ ਆਟੋਮੈਟਿਕ ਗੱਡੀਆਂ 'ਚ ਹੈਂਡਲ ਲੌਕ ਹੋ ਗਿਆ ਤੁਹਾਡੀ ਗੱਡੀ ਨਹੀਂ ਓਪਨ ਹੋਊਗੀ। ਇਹ ਇੱਕ ਬਸ ਛੋਟੀ ਜਿਹੀ ਵੈਸੀ ਵੀਡੀਓ ਬਣਾ ਲਈ ਸੀਗੀ, ਪ੍ਰੋਪਰ ਕੋਈ ਇਹਨੂੰ ਸਨੋ ਵਲੌਗ ਦਾ ਨਾਮ ਨਾ ਦਿਓ, ਅਤੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੈਂ ਇੱਕ ਜਸਟ ਵੈਸੇ ਹੀ ਦਿਖਾਉਣਾ ਸੀ ਕਿ ਜੋ ਆਪਾਂ ਨੂੰ ਰੋਜ਼ ਇੱਥੇ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਉਹ ਕਿਹੋ ਜਿਹੀਆਂ ਹੁੰਦੀਆਂ। ਡੇਲੀ ਸਟਰਗਲਸ ਕਹਿ ਸਕਦੇ ਹੋ। ਇੰਨੀ ਖਾਸ ਵੀ ਨਹੀਂ ਸੀ, ਬਹੁਤ ਜ਼ਿਆਦਾ ਸਨੋ ਨਹੀਂ ਸੀ। ਹੁਣ ਕੈਨੇਡਾ 'ਚ ਤੁਸੀਂ ਦੇਖੋਗੇ ਜਾਂ ਅਮਰੀਕਾ ਦੇ ਹੋਰ ਸਟੇਟਸ ਦੇ ਵਿੱਚ ਦੇਖੋਗੇ, ਅਲਾਸਕਾ ਸਾਈਡ 'ਤੇ ਦੇਖੋਗੇ, ਉਹਦੇ ਅਕੋਰਡਿੰਗ ਤਾਂ ਇਹ 1% ਵੀ ਨਹੀਂ ਗਈ, ਕੁਛ ਵੀ ਨਹੀਂ ਗਈ ਇਹ। ਚਲੋ ਦੋਸਤੋ, ਫਿਰ ਮਿਲਦੇ ਆਂ ਕਿਸੇ ਨਵੀਂ ਵੀਡੀਓ ਦੇ ਵਿੱਚ ਜਲਦੀ। ਇੱਕ ਗੱਲ ਮੈਂ ਹਮੇਸ਼ਾ ਕਹਿੰਦਾ, ਸੁਪਨੇ ਪੂਰੇ ਹੁੰਦੇ ਆ, ਇਸ ਕਰਕੇ ਸੁਪਨੇ ਦੇਖੋ। ਲੈਟ ਯੂਰ ਡ੍ਰੀਮਸ ਫਲਾਈ। ਰੱਬ ਰਾਖਾ।